التربية برضه. قول قبل आज थोड़ी मुलाकात बड़े ही मशहूर कॉमेडियन साढ़े को पहुंचे है निर्मल सिंह मणकू, जिन्होंने कि बहुत समा वड़े वड़े आर्टिस्टों के नाल सुरिंदर शिंदा साहब ते अमर सिंह चमकीला जी, सो ज़्यादा आज मैं गलबात करूँगा बहुत सारे साढ़े दर्शकों सुनने वाले श्रोतियों के दी बना भी ठीक है। ये अपनी जवानी दसन की कि ना कि आर्टिस्टा के नाल इन्होंने बतौर एक कमेडियन एम सी काम कार किया है। सो मैं इन्हों का पहला तो वेलकम करदा जी साढ़े स्टूडियो के आऊँगा, तो उस तो बाद जी ज़्यादा गलबात असं मेन रखा क्योंकि साढ़े बहुत सारे दर्शक जोड़े है उन्होंने इस गल का भुलेखा है अमर सिंह चमकीला जी के नाल कौन कौन से बाकिया इंटरव्यू शायद देखिया बहुत सारे दोस्तों ने रिकॉर्ड करके यूट्यूब पर पाइया। सो एक मेरी यह अपनी कोशिश सी भी जोड़ा उन्होंने नाल उस मौके के उत्ते एम सी के तौर पर काम करते थे वो सारा जो गलबात है इन्होंने आप करांगे दर्शकों के रूबरू। सो थोड़ा मणकू साहब बहुत बहुत धन्यवाद, वेलकम जी। तो ठीक धनजू साहब बहुत बहुत शुक्रिया थोड़ा, क्योंकि अब तुम मैं इतने लैके आए हो, क्योंकि भी तुम गायकी के बहुत कदम रखे थोड़ा भी बहुत देन है इस गायकी के। चमकीला साहब बारे मैं दसा कि असलियत, हाँ जी जे कई तो बंदे जमें झूठ बोली जाते जी फलाना धमका हो गया धमका हो गया। निर्मल जी अज यही आप दसना मौके से तुम उस वेले सिगे किमें किमें जोड़ा यह भाणा वरत्या हैगा ये साढ़े जोड़े दर्शक है प्यार करने वाले उन्होंने वो चीज़ तुम दसो। असं थोड़ा छोटे छोटे मणकू साहब देखते आए बहुत सारे आर्टिस्टा के नाल बतौर काम किया बहुत अच्छा। मैं पग बनी हुई है पहला उदो ठोपी बनता थी। हाँ जी हाँ जी थोड़ा नाम लोग जानते हैं थोड़ी शक्ल तो लोग वाकफ है ते तुसी दसो वो मौके के उत्ते किमें किमें जोड़ा वो भाणा बनतिया सीगा तुसी उस वेले कित्थे सीगे ते किमें किमें ये जोड़ा सारा जी वारदात होई है पहले तो सानू उहदे बारे दसो ये प्रोग्राम कित्थे सीगा ते किमें किमें सारा भाणा वरत्या जी। ये मैं तुम दसदा भी पहली इंटरव्यू जी तुसी लै रहे हो। हाँ जी मेरी अज कल किसी ने इंटरव्यू नहीं लई नहीं क्योंकि मैं कनेडा च रहना। ठीक है जी उत्थे बंदिया दी इंटरव्यू लै रहे हैं मैं जी उहदा पढ़ता सी उहदे नाल ऐ जांदा सी जी इत्थे फलाना सी। हाँ जी लेकिन असलीत दा मैनूं पता। ठीक है जी इत्थों असीं 2:30 बजे टुटे। हाँ जी 2:30 बजे दा टाइम सीगा। हाँ जी ते एक बंदा आया सानूं कहिंदा कहिंदा जी आ जुत्तियां चाहीदियां सानूं। हाँ हाँ आ जुत्तियां लै लो तुसीं चमकीले नूं कहिंदे। हाँ जी अमरजोत कहिंदी मैं कहड़ा पाउणी आ। हाँ जी ਕਹਿੰਦੀ ਮੈਂ ਕਿਹੜਾ ਪਾਉਣੀ ਆ ਉਹ ਪਹਿਲੇ ਹੀ ਆਵਾਜ਼ ਉਹਦੀ ਆ ਗਈ। ਉਹ ਕਹਿੰਦੀ ਚੱਲ ਕੋਈ ਨੀ ਇਹਨੂੰ ਆ ਕੇ ਪੈਸੇ ਦੇ ਦਾਂਗੇ। ਠੀਕ ਹੈ ਜੀ ਜੀਲਾ ਕਹਿੰਦਾ ਅਸੀਂ ਚਲੇ ਗਏ ਇੱਕ ਬੰਦਾ ਹੋਰ ਤਿਆਰ ਹੋ ਗਿਆ ਤੇ ਉਹਨੂੰ ਕਹਿੰਦੇ ਵੀ ਤੂੰ ਰਹਿਣ ਦੇ ਦੂੰ ਅਸੀਂ ਤੈਨੂੰ ਆ ਕੇ ਪੈਗ ਪੁੱਗ ਲਵਾ ਦਾਂਗੇ। ਠੀਕ ਹੈ ਜੀ ਇੱਥੇ ਨਾਲ ਹੀ ਕਰਵਾਉਣਾ ਠਾਕਰ ਸੀ ਠਾਕਰ। ਹਾਂ ਜੀ ਉਹ ਵਿਚਾਰੋ ਮਰ ਗਿਆ। ਠੀਕ ਹੈ ਜੀ ਉੱਥੇ ਚੱਲ ਗਏ ਉੱਥੇ ਜਦ ਅਸੀਂ ਮੋਟਰ ਤੇ ਚਲੇ ਗਏ। ਹਾਂ ਜੀ ਮੋਟਰ ਦੇ ਉੱਪਰ ਬੈਠੇ ਉਹਨਾਂ ਦੀ ਚੁਬਾਰਾ ਬਣਾਇਆ ਸੀ ਉੱਪਰ। ਹਾਂ ਹਾਂ ਉਹ ਵੀ ਤੁਸੀਂ ਟੀਵੀ ਦੇਖਿਆ ਹੋਣਾ ਪਹਿਲਾਂ ਕਈਆਂ ਬੰਦਿਆਂ ਨੇ। ਹਾਂ ਜੀ ਤੇ ਉੱਥੋਂ ਫਿਰ ਮੈਂ ਗਿੱਲ ਪੇਮੈਂਟ ਲੈਣ ਲੱਗ ਗਿਆ। ਗਿੱਲ ਕਹਿੰਦਾ ਚੱਲ ਮੈਂ ਗਿਰਦਾ ਮਣਕੂ। ਅੱਛਾ ਜੀ ਉਹ ਗਿੱਲ ਜਿਹੜਾ ਆਪਣਾ ਹਾਰਮੋਨੀਅਮ ਜਾਂਦਾ ਸੀ ਜਿਹਦਾ ਗੀਤ ਵੀ ਲਿਖਿਆ ਸੀ ਗਿੱਲ ਮਰ ਗਿਆ ਤੇਰੇ ਪਿਆਰ ਨਾਲ ਪਿਆਰ ਦੇ ਨਾਲ ਲੱਖ ਲੱਖ ਸ਼ਗਨ ਮਨਾਉਂਦੇ ਯਾਦ ਪੜੇ ਬੜਾ ਵਧੀਆ ਗੀਤ ਹੁੰਦਾ ਤੇ ਸ਼ੋ ਹਾਰਮੋਨੀਅਮ ਤੇ ਹੁੰਦੇ ਸੀ ਉਹਨਾਂ ਦੇ। ਹਾਂ ਅੱਗੇ ਅਸੀਂ ਇਕੱਠੀ ਜਾਂਦੇ ਹੁੰਦੇ ਸੀ ਸਟੇਜ ਤੇ। ਅੱਛਾ ਜੀ ਮੈਨੂੰ ਕਹਿੰਦਾ ਮਾਰਗੂ ਇਹਦੀ ਸਟੇਜ ਤੇ ਇੱਕ ਅਸੂਲ ਹੈ। ਹਾਂ ਜੀ ਨਾ ਮੀਟ ਨਾ ਆਂਡਾ ਨਾ ਮੱਛੀ ਕੁਝ ਨਹੀਂ ਖਾਣਾ ਨਾ ਦਾਰੂ ਪੀਣੀ। ਅੱਛਾ ਜੀ ਚਮਕੀਲੇ ਦਾ ਅਸੂਲ ਹੈ। ਠੀਕ ਹੈ ਜੀ ਕਹਿੰਦਾ ਛਿੰਦੇ ਨਾਲ ਹੁੰਦਾ ਸੀ ਉੱਥੇ ਪੀ ਲੈਂਦਾ ਸੀ ਲੇਕਿਨ ਇੱਥੇ ਨਹੀਂ ਪੀਣੀ। ਅੱਛਾ ਕਿਉਂਕਿ ਇੱਕ ਪਹਿਰਾ ਹੁੰਦਾ ਸਟੇਜ ਦਾ। ਠੀਕ ਹੈ ਜੀ ਬਹੁਤ ਚੰਗੀ ਗੱਲ ਹੈ ਬਹੁਤ ਸਾਰੇ ਆਰਟਿਸਟ ਜਿਹੜੇ ਹੈ ਬਿਲਕੁਲ ਸਟੇਜ ਦੇ ਉੱਤੇ ਨਹੀਂ ਪੀਂਦੇ ਸ਼ਰਾਬ ਜੁੱਤੀ ਲਾ ਕੇ ਵੀ ਉਹਨੇ। ਠੀਕ ਹੈ ਚਮਕੀਲੇ ਨੇ ਜੁੱਤੀ ਲਾ ਕੇ ਗੀਤ ਗਾਉਣਾ ਜਦ ਪਹਿਲਾਂ। ਅੱਛਾ ਜੀ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ ਉਹ ਜੁੱਤੀ ਲਾ ਕੇ ਗਾਉਂਦਾ ਹੁੰਦਾ ਸੀਗਾ। ਠੀਕ ਹੈ ਜੀ ਤੇ ਉਦੋਂ ਫਿਰ ਮੈਂ ਥੱਲੇ ਉਤਰਿਆ ਮੈਂ ਕਿਹਾ ਚੱਲ ਯਾਰ ਮੈਂ ਸਟੇਜ ਚੈੱਕ ਕਰ ਦਿੰਦਾ ਜਾ ਕੇ। ਠੀਕ ਹੈ ਜੀ ਚਮਕੀਲਾ ਉੱਪਰੋਂ ਖੜਾ ਦੇਖਦਾ ਕਹਿੰਦਾ ਯਾਰ ਉਹ ਮੋਟੂ ਤੁਰਿਆ ਜਾਂਦਾ।
ਇਹ ਤੁਸੀਂ ਉੱਥੇ ਸਟੇਜ ਤੇ ਕਿੰਨੀ ਕੁ ਦੂਰ ਉਹ ਸਟੇਜ ਸੀਗੀ ਜਿੱਥੇ ਤੁਸੀਂ ਬੈਠੇ ਸੀਗੇ? ਜਿੱਦਾਂ ਸੁਣਨ ਵਿੱਚ ਵੀ ਆਇਆ, ਖੈਰ ਪਤਾ ਨਹੀਂ ਚੁਬਾਰੇ ਤੇ ਸੀਗੇ ਉਹ ਬਾਹਰ ਖੇਤਾਂ ਦੇ ਵਿੱਚ ਪ੍ਰੋਗਰਾਮ ਉੱਥੇ ਸੀਗਾ। ਨਹੀਂ, ਹਾਂਜੀ, ਹੈ ਤਾਂ ਪਿੰਡ ਤੋਂ ਬਾਹਰ ਸੀ। ਠੀਕ ਹੈ ਜੀ। ਜਿਵੇਂ ਪਿੰਡ ਤੋਂ ਬਾਹਰ ਨਹੀਂ ਹੁੰਦਾ, ਹਾਂਜੀ, ਕੋਠੀ ਬਣਾਈ ਹੁੰਦੀ ਆਪਾਂ। ਠੀਕ ਹੈ ਜੀ। ਉਹ ਖੇਤਾਂ 'ਚ ਇੱਕ ਮੋਟਰ ਸੀ, ਹਾਂਜੀ, ਉੱਥੋਂ ਮੈਂ ਤੁਰ ਕੇ ਆ ਗਿਆ। ਅੱਛਾ ਜੀ। ਉਹ ਉੱਥੋਂ ਕਿੰਨੀ ਕੁ ਦੂਰ ਇਹ ਬਦਲ ਹੋਊਗਾ? ਦੋ ਤਿੰਨ ਖੇਤ, ਚਾਰ ਖੇਤ ਨਾ, 25-30 ਕਰਮਾ ਹੋਊਗਾ ਬਸ। ਠੀਕ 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 ਤੁਰ ਕੇ ਜਾ ਗਿਆ ਮੈਂ। ਠੀਕ ਹੈ ਠੀਕ ਹੈ ਜੀ। ਤੁਮਨ ਦੀਂਦੇ ਸੀ ਉੱਤੋਂ। ਹਾਂ ਮੈਂ ਕਿਹਾ ਚੱਲ ਮੈਂ ਸਾਊਂਡ ਸੂਂਡ ਚੈੱਕ ਕਰਦਾ ਜਾ ਕੇ। ਠੀਕ ਹੈ ਜੀ। ਮੈਂ ਦੀਂਦੇ ਸੀ ਉੱਤੇ, ਮੈਂ ਕਿਹਾ ਹੈਲੋ ਆਜੋ ਆਜੋ ਜੀ, ਕੰਮ ਤਿਆਰ ਹੈ। ਠੀਕ ਹੈ। ਉਹ ਕਹਿੰਦੇ ਆਉਂਦੇ ਹਾਂ ਅਸੀਂ। ਠੀਕ ਹੈ ਜੀ। ਅਤੇ ਮੈਂ ਕਿਹਾ ਚਲੋ ਆਜੋ ਯਾਰ, ਮੇਰਾ ਵੀ ਜੀ ਨਹੀਂ ਲੱਗਦਾ, ਹੁਣ ਟਾਈਮ ਬਹੁਤ ਹੋ ਗਿਆ। ਠੀਕ ਹੈ। ਅਤੇ ਉਦੋਂ ਜਦੋਂ ਗੱਡੀ ਆਉਣ ਲੱਗੀ, ਉਹ ਬੰਦੇ ਵਿੱਚ ਖੜੇ ਸੀ, ਅੱਛਾ, ਤੋਂ ਪਹਿਲਾਂ ਹੀ ਖੜੇ ਸੀ। ਠੀਕ ਹੈ। ਅਤੇ ਦੂਜਾ ਨਾਲ ਦੇ ਸਵਾਲ ਮੈਂ ਹੋਰ ਪੁੱਛਣਾ ਚਾਹੁੰਦਾ ਕਿ ਲੋਕ ਸਾਰੇ ਬੈਠ ਗਏ, ਤੁਸੀਂ ਸਟੇਜ 'ਤੇ ਚਲੇ ਗਏ, ਅਨਾਊਂਸ ਕਰ ਰਹੇ ਸੀਗੇ ਵੀ ਚਮਕੀਲਾ ਸਾਹਿਬ ਆ ਰਹੇ ਆ, ਅਤੇ ਇਹ ਜਿਹੜਾ ਭਾਣਾ ਵਰਤਿਆ ਇਹ ਸਟੇਜ ਦੇ ਉੱਤੇ ਵਰਤਿਆ ਜਾਂ ਸਟੇਜ ਤੋਂ ਪਹਿਲਾਂ ਵਰਤਿਆ, ਸਾਨੂੰ ਇਹਦੇ ਬਾਰੇ ਦੱਸੋ। ਜਿਵੇਂ ਕਿ ਗਿੱਲ ਸਾਹਿਬ ਨੇ ਪੇਮੈਂਟ ਲੈਣ ਲੱਗੇ ਸੀ, ਪੇਮੈਂਟ ਲੈ ਲਈ, ਫਿਰ ਉਸ ਤੋਂ ਬਾਅਦ ਕੀ ਹੋਇਆ? ਨਹੀਂ ਪਤਾ ਕੀ ਆ, ਹਾਂਜੀ, ਮੈਂ ਗਿੱਲ ਦਾ ਪੇਮੈਂਟ ਲੈ ਲਈ, ਹਾਂਜੀ, ਮੈਂ ਤੁਰ ਕੇ ਆ ਗਿਆ, ਹਾਂਜੀ, ਉਹ ਬੰਦੇ ਪਹਿਲੇ ਵਿੱਚ ਖੜੇ ਸੀ। ਠੀਕ ਹੈ ਜੀ। ਪਬਲਿਕ ਦੇ, ਠੀਕ ਹੈ, ਭੂੜੀਆਂ ਉਹਨਾਂ ਨੇ ਬੰਨੀਆਂ ਸੀ। ਠੀਕ ਹੈ। ਤਿੰਨ ਬੰਦੇ ਸੀ, ਹਾਂਜੀ, ਤੇ ਮੈਨੂੰ ਨਹੀਂ ਸੀ ਪਤਾ ਵੀ ਵਿੱਚ ਖੜੇ ਆ। ਅੱਛਾ ਜੀ। ਹਾਲਾਂਕਿ ਮੈਨੂੰ ਵੀ ਮਾਰ ਸਕਦੇ ਸੀ। ਠੀਕ ਹੈ। ਤੇ ਮੈਂ ਹੈਲੋ ਹੈਲੋ ਕਰਦਾ ਸੀ, ਉਹ ਜਦ ਉਹਨੂੰ ਉਡੀਕਦੇ ਸੀ ਵੀ ਇਹਦੀ ਗੱਡੀ ਐਂ ਆਉਣੀ ਇੱਥੋਂ ਐਂ ਕਰਕੇ। ਠੀਕ ਹੈ ਜੀ। ਸਟੇਜ ਦੇ ਪਿੱਛੇ ਨਾ, ਸਟੇਜ ਦੇ ਮੂਹਰੇ, ਸਟੇਜ ਦੇ ਮੂਹਰੇ। ਠੀਕ ਹੈ ਵੀ ਇੱਥੇ ਖੜਨਾ। ਅੱਛਾ ਜੀ। ਅਸੀਂ ਪੋਜੀਸ਼ਨ ਲੈ ਲੈਣੀ ਹੈ, ਇੱਕ ਇੱਧਰ ਖੜ ਜੂਗਾ, ਇੱਕ ਇੱਧਰ ਖੜ ਜੂਗਾ, ਇੱਧਰ ਖੜ ਜੂਗਾ। ਠੀਕ ਹੈ ਜੀ। ਜੇ ਉਹਨੇ ਨਿਕਲਣਗੇ ਅਸੀਂ ਆਪਦਾ ਕੰਮ ਕਰਨਾ। ਠੀਕ ਹੈ ਜੀ। ਲੇਕਿਨ ਮੇਰੀ ਕਿਸਮਤ ਤੋਂ ਮੈਂ ਬਚ ਗਿਆ ਅਤੇ ਨਿਕਲਿਆ ਪਹਿਲਾਂ ਹੀ। ਠੀਕ ਹੈ। ਉਹ ਇੱਕ ਡਰਾਈਵਰ ਸੀ, ਉਹ ਡਰਾਈਵਰ ਨੂੰ ਕਹਿੰਦੇ ਇਹਦੀ ਪਰਸੋਲ ਲਿਆ, ਉਹ ਕਹਿੰਦੇ ਪਰਸੋਲ ਤਾਂ ਹੈ ਨਹੀਂ ਗਾ। ਅੱਛਾ ਜੀ। ਉਹ ਕਿੰਨੇ ਬੰਦੇ ਸੀਗੇ ਜਿਹੜੇ ਮਾਰਨ ਵਾਲੇ ਸੀ? ਤਿੰਨ ਤਿੰਨ ਜਾਣੇ ਸੀ। ਸਰਦਾਰ ਸੀ ਜਾਂ ਮੋਨੇ ਸੀ? ਸਰਦਾਰ। ਅੱਛਾ ਜੀ। ਬੁੱਕਲਾ ਉਹਨੇ ਮੂੰਹ ਕਵਰ ਕੀਤਾ ਸੀਗਾ? ਨਾ, ਕੰਬਲੀਆਂ ਜਿਹੀਆਂ, ਕੰਬਲੀਆਂ ਲਈਆਂ ਸੀ, ਉਹਨਾਂ ਦੇ ਵਿੱਚ ਉਹਨੇ ਲੁਕੋਇਆ ਹੋਇਆ ਸੀ ਆਪਣਾ ਅਸਲਾ। ਕੰਬਲੀਆਂ ਸੀਗੀਆਂ। ਠੀਕ ਹੈ ਜੀ। ਕਿਉਂ ਮਾਰਚ ਦਾ ਮਹੀਨਾ ਸੀ, 8 ਮਾਰਚ ਦਾ, ਠੰਡ ਸੀ। ਹਾਂ, ਠੀਕ ਹੈ, ਥੋੜ੍ਹੀ ਜੀ, ਥੋੜ੍ਹੀ ਜਿਹੀ ਠੰਡ ਸਟਾਰਟ ਹੋ ਗਈ ਸੀ। ਅਤੇ ਦੂਸਰਾ ਇਹ ਵੀ ਜਦੋਂ ਉਹ ਆਏ ਆ, ਤੁਸੀਂ ਦੱਸਿਆ ਵੀ ਆ ਕੇ ਡਰਾਈਵਰ ਨੂੰ ਪੁੱਛਦੇ ਆ ਵੀ ਚਮਕੀਲਾ ਜੀ ਦਾ ਪਿਸਤੌਲ ਸਾਨੂੰ ਦਿਓ, ਫਿਰ ਉਸ ਤੋਂ ਬਾਅਦ ਕੀ ਹੋਇਆ? ਉਹਨੂੰ ਕਹਿੰਦੇ ਜੇ ਭੱਜਣਾ ਭੱਜਾ, ਜੇ ਬਚਣਾ ਨਿਕਲ ਜਾ। ਪਰ ਅੱਛਾ, ਡਰਾਈਵਰ ਨੂੰ ਕਹਿੰਦੇ, ਪੰਜਾਬੀ ਸੀ ਬੰਦਾ, ਸਰਦਾਰ ਸੀ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਕੀ ਹੋਇਆ? ਉਹ ਨਿਕਲ ਗਿਆ। ਠੀਕ ਹੈ। ਉਹ ਫਿਰ ਉਹਨਾਂ ਨੇ ਚਿੱਠੀ ਲਿਖੀ, ਚਿੱਠੀ ਲਿਖ ਕੇ ਉਹਦੀ ਛਾਤੀ ਤੇ ਐਂ ਐਂ ਖੂਨ ਨਾਲ ਭਿੱਜੀ ਹੋਈ, ਮੈਂ ਦੇਖੀ ਆ। ਕਿਹਨੇ ਲਿਖੀ ਚਿੱਠੀ? ਉਹ ਬੰਦਿਆਂ ਨੇ ਮਾਰਨ ਤੋਂ ਬਾਅਦ। ਹਾਂ। ਅੱਛਾ ਜੀ। ਐਂ ਚਮਕੀਲਾ ਪਿਆ ਐਂ। ਨਹੀਂ, ਸਾਨੂੰ ਉਸ ਵੇਲੇ ਦਾ ਵਾਕਿਆ ਦੱਸੋ ਜਦੋਂ ਉਹਨੇ ਆ ਕੇ ਗੋਲੀਆਂ ਚਲਾਈਆਂ, ਪਹਿਲਾਂ ਗੋਲੀ ਕਿਹਦੇ ਮਾਰੀ, ਕਿੱਥੋਂ ਸਟਾਰਟ ਹੋਇਆ ਸਾਨੂੰ? ਮੈਂ ਦੇਖਿਆ, ਮੈਂ ਸਿਰਫ ਗਿੱਲ ਨੂੰ ਦੇਖਿਆ। ਅੱਛਾ ਜੀ। ਜਿਹੜਾ ਗਿੱਲ ਨਹੀਂ ਹੁੰਦਾ ਆਪਣਾ ਬਾਜਾ ਵਜਾਉਣ ਵਾਲਾ, ਹਾਂਜੀ ਹਾਂਜੀ, ਉਹ ਜਦ ਬਾਜਾ ਕੱਢਣ ਲੱਗਿਆ, ਡਿੱਗੀ ਦੇ ਵਿੱਚ ਟਰਾਂਕ ਦੇ ਵਿੱਚ ਸਾਜ ਪਏ ਹੋਏ, ਹਾਂਜੀ, ਉਹ ਕੱਢਣ ਲੱਗਿਆ, ਉਧਰੋਂ ਢੋਲ ਕਾਲਾ ਕੱਢਣ ਲੱਗਿਆ, ਹਾਂਜੀ ਸਰ, ਉਹਦੇ ਪਿੱਛੇ ਢੋਲ ਇੱਕ ਗੋਲੀ ਮਾਰ ਲੱਗਿਆ, ਉਹਦੇ ਬਾਅਦ ਚ ਲੱਗੀ ਇੱਥੋਂ ਐਂ ਢੋਲਕ ਵਾਲੇ ਦੇ। ਹਾਂਜੀ ਹਾਂ, ਉਹ ਲਾਲ ਜੀ, ਲਾਲ ਸਪਨੌਰ ਤੋਂ ਆਏ ਸੀ। ਹਾਂਜੀ। ਉਹਦੇ ਇੱਥੇ ਸਵਾਟਰ ਦੇ ਵਿੱਚ ਲੰਘੀ, ਇਹ ਐਂ ਕਰਕੇ ਹੱਥ ਚਲਾਂਗੀ, ਇੱਕ ਗੋਲੀ ਉਹਦੇ ਵੱਜੀ ਤੇ ਇੱਕ ਗਿੱਲ ਦੇ ਵੱਜੀ। ਨਾ, ਗਿੱਲ ਤਾਂ ਢੇਰੀ ਕਰਤਾ, ਗਿੱਲ ਨੂੰ ਪਹਿਲਾਂ ਮਾਰਤਾ ਸੀ, ਜਿਹੜੀ ਢੇਰੀ ਕਰਤਾ ਉਹ ਜਾਣੀ ਉਹ ਭੱਜ ਗਿਆ ਅਮਰਜੋਤ ਦੇ। ਨਹੀਂ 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 ਹਾਂਜੀ, ਉਹ ਢੋਲਕ ਫੜ ਕੇ ਖੇਤਾਂ ਦੇ ਨੂੰ ਭੱਜ ਗਿਆ ਆਪਣੇ। ਠੀਕ ਹੈ ਜੀ, ਭੱਜ ਗਿਆ ਸੀ। ਹਾਂਜੀ, ਉਹਨੇ ਜਾ ਕੇ ਫਰੋਡ ਦੱਸਿਆ। ਠੀਕ ਹੈ ਜੀ, ਵੀ ਉੱਥੇ ਆਹ ਕੰਮ ਹੋ ਗਿਆ। ਠੀਕ ਹੈ। ਤਾਂ ਪੁਲਿਸ ਆਈ ਹੈ ਉੱਥੇ, ਪੁਲਿਸ ਬਾਅਦ 'ਚ ਆਈ। ਇੱਕ ਸਵਾਲ ਹੋਰ ਹੈ ਕਿ ਲਾਲ ਦੇ ਗੋਲੀ ਵੱਜੀ ਹੈ, ਗਿੱਲ ਦੇ ਵੱਜੀ ਹੈ, ਲਾਲ ਬਚ ਗਿਆ, ਭੱਜ ਗਿਆ, ਫਿਰ ਉਸ ਤੋਂ ਬਾਅਦ ਸੈਕਿੰਡ ਥਰਡ ਗੋਲੀ ਜਿਹੜੀ ਹੈ ਉਹ ਕਿਹਦੇ ਮਾਰੀ ਉਹਨਾਂ ਨੇ? ਫਿਰ ਅਮਰਜੋਤ ਨਿਕਲੀ, ਅਮਰਜੋਤ ਨਿਕਲੀ, ਹਾਂਜੀ, ਅਮਰਜੋਤ ਨੂੰ ਉਹਨਾਂ ਨੇ ਜਦ ਘੁੰਮਤਾ, ਚਮਕੀਲਾ ਨਿਕਲਿਆ ਵੀ ਇਹ ਕੀ ਹੋ ਗਿਆ ਬੱਬੀ ਨੂੰ। ਹਾਂ, ਮੈਂ ਆਹੀ ਗੱਲ ਕਹਿਣੀ ਚਾਹੁੰਦਾ ਸੀ ਕਿ ਜਦੋਂ ਅਮਰਜੋਤ ਦੇ ਗੋਲੀ ਵੱਜੀ, ਉਹਨਾਂ ਦਾ ਨਿਕਨੇਮ ਪਿਆਰ ਦਾ ਬੱਬੀ ਸੀਗਾ, ਤੇ ਉਹ ਬੱਬੀ ਨੂੰ ਪੁੱਛਣ ਲੱਗੇ ਬੱਬੀ ਕੀ ਗੱਲ ਹੋਈ, ਕੀ ਹੋ ਗਿਆ ਵੀ? ਅੱਛਾ ਜੀ। ਅਚਾਨਕ ਜਿਵੇਂ ਹੁੰਦਾ ਨਾ। ਠੀਕ ਹੈ ਜੀ। ਭੱਜਣਾ ਇਹ,
अच्छा हो गया। ये सारा कुछ जो कार चो निकल लगे कार दे विच होया कि कार तो बाहर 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 अच्छा जो कार तो बाहर आ गए तो बाहर बाहर अच्छा अच्छा जी फिर उन्होंने गदियां कीता चमकीला साहब ने फिर गोलियां तीन तीन बंदे थे उन्होंने तिन्ना ने गोलियां चलाईया तिन्ना ने अच्छा जी चमकीला पाथियां के डिग पिया अच्छा जी ਐਂ ਪਾਸੇ ਡਿੱਗਿਆ ਪਿਆ ਉਹਦੇ ਇੱਥੇ ਗੋਲੀ ਲੱਗੀ ਇੱਧਰ ਲੱਗੀ ਹੋਈ ਅੱਛਾ ਜੀ ਮੈਂ ਤਾਂ ਆਪ ਦੇਖਿਆ ਮੈਂ ਤਾਂ ਆਪ ਗੋਲੀਆਂ ਚੱਕੀਆਂ ਨੇ ਰੌਣ ਚੱਕੇ ਨੇ ਆਪ ਅੱਛਾ ਜੀ ਸਾਰੇ ਤੁਸੀਂ ਮੌਕੇ ਦੇ ਉੱਤੇ ਸਾਰਾ ਕੁਝ ਆਪ ਕੋਲਾ ਮੈਂ ਪੁਲਿਸ ਮੈਂ ਤਾਂ ਲਾਸ਼ਾਂ ਆਪ ਆਈਆਂ ਨੇ ਵਿੱਚ ਚਮਕੀਲਾ ਸਾਹਿਬ ਦੀ ਠੀਕ ਜੀ ਉਸ ਵੇਲੇ ਹੋਰ ਜਿੱਦਾਂ ਬਹੁਤ ਸਾਰੇ ਹੁਣ ਅਸੀਂ ਕਈ ਦੇ ਬਹੁਤ ਸਾਰੇ ਆਰਟਿਸਟ ਵੀ ਕਹਿੰਦੇ ਆ ਜੁੱਤੀਆਂ ਰਹਿ ਗਈਆਂ ਲੋਕਾਂ ਦੀਆਂ ਮੈਂ ਇੱਕ ਵਾਰ ਹੋਰ ਪੁੱਛਣਾ ਚਾਹੁੰਦਾ ਕਿ ਬਹੁਤ ਸਾਰੇ ਆਰਟਿਸਟ ਵੀ ਕਹਿੰਦੇ ਆ ਵੀ ਮੈਂ ਉੱਥੇ ਸੀਗਾ ਮੈਂ ਆਹ ਕੀਤਾ ਮੈਂ ਆਹ ਕੀਤਾ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਇਸ ਵੇਲੇ ਹੋਰ ਜਦੋਂ ਲਾਸ਼ਾਂ ਉਹਨਾਂ ਦੀਆਂ ਚਲੋ ਉਹਨਾਂ ਦੀ ਮੌਤ ਹੋ ਗਈ ਆ ਲੋਕ ਸਾਰੇ ਚਲੇ ਗਏ ਭੱਜ ਗਏ ਆ ਤੇ ਉਸ ਤੋਂ ਬਾਅਦ ਫਿਰ ਤੁਸੀਂ ਸਾਰਾ ਦੇਖਿਆ ਫਿਰ ਕੀ ਹੋਇਆ ਕੌਣ ਕੌਣ ਉੱਥੇ ਆਏ ਲਾਸ਼ਾਂ ਉਹਦੀਆਂ ਕਿੱਥੇ ਲੈ ਕੇ ਗਏ ਪੁਲਿਸ ਵਾਲੇ ਲੈ ਕੇ ਗਏ ਜਾਂ ਕਿਹੜੇ ਕਿਹੜੇ ਆਰਟਿਸਟ ਆਏ ਸਾਨੂੰ ਸਾਰਾ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਤੋਂ ਮੈਂ ਦੱਸਦਾ ਹਾਂਜੀ ਜਾਂ ਲਾਸ਼ਾਂ ਪਾਈਆਂ ਅਸੀਂ ਪ੍ਰਾਲੀ ਦੇ ਵਿੱਚ ਇੱਕ ਟਰਾਲੀ ਸੀ ਹਾਂਜੀ ਬਾਸੀ ਸਾਹਿਬ ਵੀ ਇੱਥੇ ਰੇੜੀਏ ਬੋਲਦੇ ਸੀ ਹਾਂਜੀ ਅਸੀਂ ਸਭ ਸਾਡੇ ਟ੍ਰਾਂਟੋ ਚ ਕੋਣਾ ਪੰਜਾਬ ਤੇ ਹਾਂ ਉਹ ਕਹਿੰਦੇ ਜੀ ਦੋ ਟਰਾਲੀਆਂ ਮੈਂ ਕਿਹਾ ਦੋ ਟਰਾਲੀਆਂ ਨੇ ਸੀ ਅੱਛਾ ਜੀ ਇੱਕ ਟਰਾਲੀ ਉਹ ਠੀਕ ਹੈ ਕਿਉਂਕਿ ਉਦੋਂ ਇਹ ਗੱਡੀਆਂ ਗੁੱਡੀਆਂ ਦਾ ਅਰੇਂਜਮੈਂਟ ਘੱਟ ਸੀਗਾ ਟਰਾਲੀਆਂ ਚ ਪਾ ਕੇ ਲਾਸ਼ਾਂ ਲੈ ਕੇ ਗਏ ਹਾਂ ਠੀਕ ਹੈ ਜੀ ਤੇ ਮੈਂ ਕਿਹਾ ਸਲੀਤ ਮੈਂ ਬੋਲਦਾ ਠੀਕ ਹੈ ਜੀ ਉੱਥੇ ਕੋਈ ਨਹੀਂ ਸੀਗਾ ਬੰਦਾ ਬਾਕੀ ਮੈਂ ਨਾਲ ਸੀਗਾ ਕਿਉਂਕਿ ਉੱਥੇ ਖੜਦਾ ਕਿਹੜਾ ਠੀਕ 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 ਹੈ ਹੈ ਸੰਧੀਲੇ ਹੋਣੇ ਆ ਇਹ ਬਾਅਦ ਚ ਠੀਕ ਹੈ ਜੀ ਜੋ ਪੈਸੇ ਸੀ ਪੁਲਿਸ ਵਾਲੇ ਪੈਸੇ ਕਿੱਥੇ ਦਿੰਦੇ ਆ ਹਾਂਜੀ ਤੇ ਸੋਨਾ ਸੋਨਾ ਉਹਨਾਂ ਨੇ ਦਿੱਤਾ ਸੀਗਾ ਠੀਕ ਹੈ ਜੀ ਜੋ ਪੈਸੇ ਸੀ ਉਹ ਪੁਲਿਸ ਵਾਲੇ ਲੈ ਗਏ ਅੱਛਾ ਜੀ ਕੱਢ ਕੇ ਮੁੱਦੀ ਪਈ ਸੀ ਆਇਆ ਅਮਰ ਜੋ ਠੀਕ ਹੈ ਜੀ ਮਿੱਟੀ ਚ ਲਿਬੜੀ ਹੋਈ ਠੀਕ ਹੈ ਜੀ ਚਮਕੀਲਾ ਵਿਚਾਰਾ ਪਾਥੀਆਂ ਦੇ ਪਿਆ ਠੀਕ ਹੈ ਜੀ ਤੇ ਕਿਉਂਕਿ ਲੋਕ ਡਰ ਗਏ ਉਸ ਵੇਲੇ ਦਹਿਸ਼ਤ ਦਾ ਭੱਜ ਕੇ ਅੱਤਵਾਦ ਦਾ ਉਦੋਂ ਦੌਰ ਸੀਗਾ ਤੇ ਨਾ ਨਾ ਫਿਰ ਉਹਨਾਂ ਦਾ ਪੋਸਟਮਾਰਟਮ ਹੋਇਆ ਫਰੋਡ ਅੱਛਾ ਜੀ ਉਹ ਪੁਲਿਸ ਵਾਲੇ ਮੈਨੂੰ ਕਹਿੰਦੇ ਤੂੰ ਨਾਲ ਚੱਲ ਸਾਡੀ ਗੱਡੀ ਚ ਠੀਕ ਹੈ ਜੀ ਮੈਂ ਕਿਹਾ ਚੱਲਦਾ ਠੀਕ ਹੈ ਜੀ ਕਹਿੰਦੇ ਜੀ ਪਿਓ ਨੂੰ ਕੋਈ ਜਾਣਦਾ ਮੈਂ ਕਿਹਾ ਜਾਣਦਾ ਮੈਂ ਅੱਛਾ ਜੀ ਇਹਨਾਂ ਦਾ ਉੱਥੇ ਪੋਸਟਮਾਰਟਮ ਹੋਣ ਲੱਗਿਆ ਫੜਾ ਫੜ ਕੀ ਫੜ ਕੀਤਾ ਇਹਨਾਂ ਦਾ ਰੋਟੀ ਪਾਣੀ ਜੋ ਸੀ ਠੀਕ ਹੈ ਉਹਨਾਂ ਦਾ ਛੋਲੇ ਪਾਣੀ ਜੋ ਸੀ ਬਾਹਰ ਕੱਢ ਕੇ ਉਹਨਾਂ ਨੇ ਰੱਖਤਾ ਠੀਕ ਹੈ ਜੀ ਦੇਖਿਆ ਮੈਂ ਵੀ ਜਿਹੜਾ ਖਾਧਾ ਇਹਨਾਂ ਨੇ ਰਹਿਣ ਨੂੰ ਅੱਗੇ ਚਮਕੀਲਾ ਕਹਿੰਦਾ ਹੁੰਦਾ ਸੀ ਰੋਟੀ ਪਾਣੀ ਖਾ ਲਓ ਠੀਕ ਹੈ ਜੀ ਪ੍ਰਵਨ ਤੋਂ ਪਹਿਲਾਂ ਠੀਕ ਹੈ ਮਰਨ ਤੋਂ ਪਹਿਲਾਂ ਰੋਟੀ ਪਾਣੀ ਖਾ ਲਓ ਅੱਛਾ ਜੀ ਕਹਿੰਦੇ ਇਹ ਆਪਾਂ ਜੇ ਮਰਨਾ ਵੀ ਆ ਰੋਟੀ ਖਾ ਲਿਆ ਕਰੋ ਕੰਜਰ ਦੇ ਹੋ ਅੱਛਾ ਇਦਾਂ ਕਹਿੰਦੇ ਸੀ ਆਹੋ ਅੱਛਾ ਇੱਕ ਗੱਲ ਹੋਰ ਦੱਸੋ ਉਹ ਨਾ ਇੱਕ ਆਪਣਾ ਲਾਲ ਦਾ ਭਰਾ ਹੁੰਦਾ ਸੀਗਾ ਸੱਤਾ ਸੱਤਾ ਹਾਂ ਪਹਿਲਾਂ ਉਹ ਢੋਲ ਕੇ ਵਜਾ ਉਹ ਕਹਿੰਦਾ ਭਾਜੀ ਮੈਂ ਇੱਧਰ ਨਹੀਂ ਬਹਿਣਾ ਹਾਂ ਗੱਡੀ ਚ ਜੇ ਮੈਨੂੰ ਲਾ ਲਿਆ ਕਹਿੰਦਾ ਪਹਿਲਾਂ ਮੈਨੂੰ ਮਾਰਨਗੇ ਤੇ ਤੁਸੀਂ ਬੈਠੋ ਇੱਧਰ ਨਹੀਂ ਕਹਿੰਦਾ ਮੈਨੂੰ ਮਾਰਨਗੇ ਅੱਛਾ ਉਹ ਕਹਿੰਦਾ ਕੋਈ ਨਹੀਂ ਮਰਨਾ ਸਾਰਿਆਂ ਨੇ ਕਹਿੰਦੇ ਰੋਟੀ ਖਾ ਕੇ ਮਰਾਂਗੇ ਰੋਟੀ ਖਾ ਲਓ ਰੋਟੀ ਪਹਿਲਾਂ ਖਾ ਲਓ ਕਹਿੰਦੇ ਸੱਤਾ ਜਿਹੜਾ ਲਾਲ ਦਾ ਬ੍ਰਦਰ ਹੈ ਮੈਂ ਖੁਦ ਦੇਖਿਆ ਵੀ ਪਹਿਲਾਂ ਢੋਲਕ ਉਹੀ ਵਜਾਉਂਦੇ ਸੀ ਆਹੋ ਉਹ ਡਰ ਗਿਆ ਅੱਛਾ ਉਹ ਜਾਣ ਢੱਕਣ ਢੱਕਣ ਵੀ ਹਟ ਗਿਆ ਹਾਂ ਪਹਿਲਾਂ ਸੈਕਟਰੀ ਸਾਹਿਬ ਚਮਕੀਲਾ ਜੀ ਦੇ ਢੱਕਣ ਸਾਹਿਬ ਸੀਗੇ ਉਹ ਇੱਥੇ 1870 ਦਾ ਸਾਨੂੰ ਕੋਈ ਨਹੀਂ ਡਰ ਲੱਗਿਆ ਉਹਨਾਂ ਦਰਾਂ ਚ ਪੇ ਮੈਂ ਨਹੀਂ ਰਿਹਾ ਪਰਵਾਹ ਨਹੀਂ ਕੀਤੀ ਮੈਨੂੰ ਉੱਥੇ ਇੱਕ ਬੰਦਾ ਕਹਿੰਦਾ ਹੁੰਦਾ ਸੀ ਮਣਕੂ ਹਾਂਜੀ ਚਮਕੀਲੀ ਨਾਲ ਨਾ ਜਾਈ ਮੈਂ ਕਿਹਾ ਕਿਉਂ ਹਾਂ ਕਹਿੰਦਾ ਕੰਜ ਤੇ ਉਹ ਵਰਤ ਕੇ ਆ ਜਾਓਗੇ ਹਾਂ ਮੈਂ ਕਿਹਾ ਕੁਛ ਨਹੀਂ ਹੁੰਦਾ ਯਾਰ ਠੀਕ ਹੈ ਜੋ ਹੋਣਾ ਇੱਕ ਵਾਰੀ ਹੋਣਾ ਮੌਤ ਇੱਕ ਵਾਰੀ ਆਉਣੀ ਪਰ ਦੇਖ ਲਓ ਅੱਜ ਵੀ ਇੰਨੇ ਸਾਲਾਂ ਬਾਅਦ ਵੀ ਚਮਕੀਲਾ ਸਾਹਿਬ ਇੱਥੇ ਮੈਂ ਛੋਟੇ ਛੋਟੇ ਮੁੰਡੇ ਹਾਂਜੀ ਜਿੰਨੇ 16-17 ਸਾਲ ਦੇ ਮੁੰਡੇ 17 ਦੇ ਹਾਂਜੀ ਉਹ ਅੱਜ ਕੱਲ ਚਮਕੀਲੇ ਨੂੰ ਯਾਦ ਕਰਦੇ ਬਿਲਕੁਲ ਬਹੁਤ ਸਾਰੇ ਦੇਖੋ ਆਰਟਿਸਟ ਨੇ ਗਾਣੇ ਰੀਮਿਕਸ ਕਰ ਕਰਕੇ ਉਹਨਾਂ ਦੇ ਗਾ ਰਹੇ ਆ ਉਹੀ ਚਮਕੀਲੇ ਦੇ ਗੀਤ ਜਿਹਨੂੰ ਅਸੀਂ ਬੁਰਾ ਕਹਿੰਦੇ ਸੀਗੇ ਅੱਜ ਕੱਲ ਨਾ ਨਾ ਬੁਰਾ ਕੌਣ ਕਹਿੰਦਾ ਕੁਝ ਕੁ ਲੋਕ ਜਿਹੜੇ ਕਹਿੰਦੇ ਸੀ ਵੀ ਗਣੇ ਆ ਦੋ ਇੱਕ ਦੋ ਗੀਤ ਉਹਨਾਂ ਦੇ ਆ ਅਸਲੀਅਤ ਪੇਸ਼ ਕੀਤੀ ਉਹਨੇ ਹਾਂ ਜਿਹੜਾ ਉਹਨੇ ਪਿੰਡੂ ਸੱਭਿਆਚਾਰ ਸਾਡਾ ਹੈਗਾ ਉਹਨੇ ਸਾਹਮਣੇ ਰੱਖਤਾ ਵੀ ਆ ਪਿਆ ਹਾਂਜੀ ਹਾਂਜੀ ਜਿਵੇਂ ਆਪਾਂ ਥਾਲੀ ਰੱਖੀਏ ਵੀ ਆ ਰੋਟੀ ਖਾ ਲੋ ਏ ਆਜ਼ਾਦੀ ਪਈ ਆ ਬਿਲਕੁਲ ਉਹਨੇ ਉਹ ਮੂਹਰੇ ਰੱਖਤਾ ਬਿਲਕੁਲ ਬਿਲਕੁਲ ਆ ਚੱਕ ਲੋ ਬਿਲਕੁਲ ਅੱਛਾ ਦੂਜੀ ਕੋਈ ਖਾਸ ਤੁਹਾਡੀ ਜਿਹੜੀ ਤੁਸੀਂ ਬਹੁਤ ਸਾਰੇ ਆਰਟਿਸਟਾਂ ਨਾਲ ਕੰਮ ਕੀਤਾ ਹੈ ਸਾਡੇ ਉਸਤਾਦ ਜੀ ਸੁਰਿੰਦਰ ਸ਼ਿੰਦਾ ਸਾਹਿਬ ਖੁਸ਼ਕਿਸਮਤ ਇਹ ਹੈ ਵੀ ਚਮਕੀਲਾ ਜੀ ਦੇ ਵੀ ਉਸਤਾਦ ਸੀਗੇ ਤੇ ਮੇਰੇ ਵੀ ਉਸਤਾਦ ਹਨ ਤੇ ਉਹਨਾਂ ਬਾਰੇ ਕੁਝ ਹੋਰ ਦੱਸਣਾ ਚਾਹੁੰਦੇ ਜਿੱਥੇ ਤੁਸੀਂ ਬਾਕੀ ਆਰਟਿਸਟਾਂ ਨਾਲ ਕੰਮ ਕੀਤਾ ਸੀ ਉਹ ਗੱਲ ਫੇਰ ਤੁਹਾਡੇ ਨਾਲ ਕਰਦੇ ਆ ਚਮਕੀਲਾ ਸਾਹਿਬ ਬਾਰੇ ਦੱਸੋ ਵੀ ਉਹਨਾਂ ਦੇ ਵਿੱਚ ਕੀ ਤੁਹਾਨੂੰ ਖਾਸੀਅਤ ਲੱਗੀ ਜਾਂ ਤੁਸੀਂ ਦੱਸਣਾ ਚਾਹੁੰਦੇ ਵੀ ਕਿੰਨੇ ਕੁ ਪ੍ਰੋਗਰਾਮ ਮਹੀਨੇ ਚੋਂ ਕਰਦੇ ਸੀਗੇ ਉਹ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿੰਨੇ ਪ੍ਰੋਗਰਾਮ ਤਕਰੀਬਨ ਦੋ ਪ੍ਰੋਗਰਾਮ ਰੋਜ਼ ਦੇ ਇਹਦਾ ਮਤਲਬ 30 ਦਿਨ ਮਹੀਨੇ ਦੇ ਹੁੰਦੇ 60 ਪ੍ਰੋਗਰਾਮ ਮਹੀਨੇ ਦੇ ਗੱਡੀ ਤਿਆਰ ਰਹਿੰਦੀ ਸੀ ਨਵੇਂ ਟਾਇਰ
ਜਦ ਨਿਸ਼ਾਨੀਆਂ ਤੁਹਾਨੂੰ ਪਤਨ ਲੱਗ ਮਾਰਕੂ ਸਾਹਿਬ ਤੇ ਮਹੀਨੇ ਚ 30 ਦਿਨ ਹੁੰਦੇ ਤੁਸੀਂ ਕਹਿੰਦੇ ਦੋ ਪ੍ਰੋਗਰਾਮ ਤਾਂ 60 ਪ੍ਰੋਗਰਾਮ ਹੋ ਗਏ ਤਾਂ ਬਹੁਤ ਜ਼ਿਆਦਾ ਹੈ ਹਾਂ ਅੱਛਾ 7 ਵਜੇ 6 ਵਜੇ ਆ ਜਾਓ ਵੀ ਹਾਂ ਤੜਕੇ 5 ਵਜੇ ਆ ਜਾਓ ਦੋ ਦੋ ਪ੍ਰੋਗਰਾਮ ਤੁਸੀਂ ਦੇਖੋ ਹਾਂ ਉਹਨਾਂ ਦਿਨਾਂ ਚ ਉਹ ਕਰਦੇ ਸੀਗੇ ਤੇ ਤੁਸੀਂ ਵੈਸੇ ਕਿੰਨਾ ਕੁ ਸਮਾਂ ਉਹਨਾਂ ਨਾਲ ਰਹੇ ਅਖੀਰਲੇ ਪਲਾਂ ਦੇ ਵਿੱਚ ਕਿੰਨਾ ਕੁ ਟਾਈਮ ਮੈਂ ਤਾਂ ਰਿਹਾ ਉਹਦੇ ਨਾਲ ਬਹੁਤ ਚਿਰ ਆ ਪਹਿਲਾਂ ਛਿੰਦਾ ਸਾਹਿਬ ਨਾਲ ਇਹ ਬਾਬਾ ਬਾਲਕ ਨਾਥ ਜੀ ਦੇ ਮੰਦਰ ਚ ਜਾਂਦਾ ਹੁੰਦਾ ਸੀ ਠੀਕ ਹੈ ਜੀ ਤੇ ਪਿੱਛੇ ਬੋਲਦਾ ਹੁੰਦਾ ਸੀ ਬਾਜਾ ਵੀ ਵਜਾਉਂਦਾ ਹੁੰਦਾ ਸੀ ਠੀਕ ਹੈ ਜੀ ਤੇ ਫਿਰ ਛਿੰਦਾ ਭਾਜੀ ਕਹਿੰਦੇ ਚੱਲ ਤੂੰ ਮੇਰੇ ਨਾਲ ਚੱਲਿਆ ਕਰ ਠੀਕ ਹੈ ਜੀ ਲੇਕਿਨ ਹੌਲੀ ਹੌਲੀ ਫਿਰ ਇਹਦੀ ਚੜ੍ਹਾਈ ਹੋ ਗਈ ਕਿਤੇ ਨੇ ਕਿਹਾ ਵੀ ਚੱਲ ਮੈਂ ਆਪਦਾ ਦਫ਼ਤਰ ਕੋਲ ਸੁਰਿੰਦਰ ਸੋਨੀਆ ਨਾਲ ਬਣਾ ਲੈਣਾ ਜੁੱਟ ਬਣਾ ਲਿਆ ਹਾਂ ਜੁੱਟ ਬਣਾ ਲਿਆ ਟੱਕੂ ਦੇ ਟੱਕੂ ਜਦੋਂ ਸੋਨੀਆ ਵੀ ਛਿੰਦਾ ਜੀ ਨਾਲ ਗੋਲੀ ਤੇ ਈ ਪੀ ਰਿਕਾਰਡ ਆਇਆ ਸੀ ਟੱਕੂ ਦੇ ਟੱਕੂ ਖੜਾ ਹਾਂ ਠੀਕ ਹੈ ਜੀ ਉਹ ਉਦੋਂ ਫਿਰ ਇਹਦੀ ਚੜ੍ਹਾਈ ਹੋਈ ਠੀਕ ਹੈ ਤਵਾਈ ਹੋ ਗਈ ਫਿਰ ਇਹਨੇ ਆਪਦਾ ਦਫ਼ਤਰ ਖੋਲਿਆ ਛਿੰਦਾ ਭਾਜੀ ਵੀ ਖੁਸ਼ ਹੋ ਗਏ ਠੀਕ ਹੈ ਜੀ ਉਹ ਕਹਿੰਦੇ ਯਾਰ ਠੀਕ ਆ ਤੂੰ ਆਪਦਾ ਆਪਦੀ ਜਗ੍ਹਾ ਬਣਾ ਲਈ ਹੈ ਬਸ ਨਹੀਂ ਮਾਸਤਾਬ ਨੂੰ ਤਾਂ ਫਿਰ ਮਾਣ ਹੁੰਦਾ ਹੀ ਆ ਜਦੋਂ ਉਹਨਾਂ ਦੇ ਚੇਲੇ ਸ਼ਾਗਿਰਦ ਕਾਮਯਾਬ ਹੁੰਦੇ ਆ ਸੋ ਨੈਚੁਰਲੀ ਹੈਗਾ ਤੇ ਹੋਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਗੱਲ ਹੋਵੇ ਜਿਹੜੀ ਦਰਸ਼ਕਾਂ ਨੂੰ ਨਹੀਂ ਪਤਾ ਉਹ ਵੀ ਮੈਂ ਦੱਸਦਾ ਕੋਈ ਗੱਲ ਮੈਂ ਇੱਕ ਦਫਾ ਦੁੱਗਰੀ ਗੱਡੀ ਜਾਂਦੀ ਸੀ ਹਾਂ ਉਹਨਾਂ ਦਾ ਪਿੰਡ ਜਿਹੜਾ ਚਮਕੀਲਾ ਸਾਹਿਬ ਦੁੱਗਰੀ ਹਾਂਜੀ ਦੁੱਗਰੀ ਗੱਡੀ ਜਾਂਦੀ ਸੀ ਮੈਨੂੰ ਕਹਿੰਦਾ ਮਣਕੂ ਹਾਂਜੀ ਆ ਸਾਡਾ ਇੱਥੇ ਸੰਸਕਾਰ ਹੁੰਦਾ ਸਾਡੇ ਦਾਦੇ ਪੜਦਾਦਿਆਂ ਦਾ ਠੀਕ ਹੈ ਜੀ ਕਹਿੰਦਾ ਇੱਥੇ ਹੀ ਸਾਡਾ ਹੋਣਾ ਵਾਹ ਜੀ ਬਾਬਾ ਜੀ ਵਾਹ ਕਹਿੰਦਾ ਮੇਰਾ ਵੀ ਉੱਥੇ ਹੋਣਾ ਫਿਰ ਕਹਿੰਦਾ ਪਤਾ ਨਹੀਂ ਕਿਤੇ ਕਿਸੇ ਮੂੰਹ ਚ ਘਿਓ ਪਾਉਣਾ ਜਾਂ ਜਪਛਾ ਪਾਉਣਾ ਜਾਂ ਕਹਿੰਦਾ ਪਤਾ ਨਹੀਂ ਕਹਿੰਦਾ ਕੋਈ ਪਤਾ ਨਹੀਂ ਉਹ ਗਿਲ ਬੈਠਾ ਸੀ ਕੋਲੀ ਕਹਿੰਦਾ ਐਵੇਂ ਤੂੰ ਗੱਲਾਂ ਕਰੀ ਜਾਂਦਾ ਯਾਰ ਅੱਛਾ ਜੀ ਕੋਈ ਹੋਰ ਗੱਲਾਂ ਕਰਾਏਗਾ ਕਹਿੰਦਾ ਮਣਕੂ ਐ ਕਰ ਤਿੱਤਰ ਖਾਣਾ ਅੱਛਾ ਜੀ ਕਹਿੰਦਾ ਜੇ ਮੈਂ ਮਰ ਗਿਆ ਫਿਰ ਰਾਤ ਨੂੰ ਤਿੱਤ ਤੋਂ ਤਿੱਤਰ ਮੰਗਿਆ ਕਰੂੰ ਅੱਛਾ ਜੀ ਮੈਂ ਕਿਹਾ ਚੱਲ ਕੋਈ ਨੀ ਯਾਰ ਤਿੱਤਰ ਖਾ ਲੈਂਦੇ ਹਾਂ ਇੱਕ ਮਾਇਆ ਦਾ ਢਾਬਾ ਸੀ ਮੰਜੂ ਸਿੰਘ ਮੇਰੇ ਕੋਲ ਸਾਡੇ ਹਾਂਜੀ ਮੈਂ ਕਿਹਾ ਚੱਲ ਉੱਥੇ ਚੱਲਦੇ ਹਾਂ ਗੱਡੀ ਲੈ ਕੇ ਉਹ ਢਾਬੇ ਹੀ ਬੰਦ ਹੋ ਗਿਆ ਕੁਦਰਤੀ ਢਾਬਾ ਬੰਦ ਸੀ ਅੱਛਾ ਜੀ ਕਹਿੰਦਾ ਚੱਲ ਕੋਈ ਗੱਲ ਨਹੀਂ ਫਿਰ ਕਰਾਂਗੇ ਮਤਲਬ ਇਹ ਜਿਹੀਆਂ ਗੱਲਾਂ ਕਰਦਾ ਹੁੰਦਾ ਸੀ ਕਈ ਵਾਰ ਉਹਦਾ ਮਤਲਬ ਇਹ ਸੀ ਜੇ ਮੈਂ ਮਰ ਗਿਆ ਤਿੱਤੋਂ ਤਿੱਤਰ ਮੰਗਿਆ ਇਹਨਾਂ ਦੁੱਧ ਨੂੰ ਮੈਂ ਬਚੂ ਆਪਦੇ ਮੂੰਹੋਂ ਕਹਿਤੀ ਬਹੁਤ ਵੱਡੀ ਗੱਲ ਅੱਛਾ ਦੂਜੀ ਗੱਲ ਤੁਸੀਂ ਸਾਰੇ ਉਹਨਾਂ ਸਾਨੂੰ ਇੱਕ ਹੋਰ ਦੱਸੋ ਸਾਡੇ ਦੇਖਣ ਵਾਲੇ ਸਰੋਤਿਆਂ ਨੂੰ ਕਿ ਉਦੋਂ ਐਂਡ ਦੇ ਵਿੱਚ ਕਿਹੜੇ ਕਿਹੜੇ ਬੰਦੇ ਸੀਗੇ ਤੇ ਕਿਹੜੇ ਕਿਹੜੇ ਸਾਜ ਵਜਾਉਂਦੇ ਸੀਗੇ ਈਵਨ ਡਰਾਈਵਰ ਸੀਗਾ ਤੁਸੀਂ ਦੱਸ ਸਕਦੇ ਉਹਨਾਂ ਬਾਰੇ ਉਹਨਾਂ ਦੇ ਨਾਂ ਤੁਹਾਨੂੰ ਯਾਦ ਹੈ ਇੱਕ ਤਾਂ ਗਿੱਲ ਹੋ ਗਿਆ ਹਾਰਮੋਨੀਅਮ ਤੇ ਜੀ ਤੇ ਢੋਲਕ ਤੇ ਸੱਤਾ ਹੁੰਦਾ ਸੀ ਕਿ ਹੋਰ ਸੀ ਕੋਈ ਸੱਤਾ ਸੀ ਇੱਕ ਮੁੰਡਾ ਚਾਰਾ ਮੈਂ ਖਾਲ ਚ ਪਿਆ ਦੇਖਿਆ ਹਾਂਜੀ ਉਹ ਨਵੇਂ ਲੱਗਿਆ ਤੇ ਉਹਨੂੰ ਚਾਹ ਬਹੁਤ ਸਹੀ ਕਹਿੰਦਾ ਮੈਂ ਚਮਕੀਲੇ ਨੂੰ ਜਾਣਾ ਹਾਂਜੀ ਉਹਦੀ ਜੀਭ ਨਿਕਲੀ ਹੋਈ ਬਾਹਰ ਚਾਰੇ ਦੇ ਕੀ ਨਾਮ ਸੀ ਢੋਲਕ ਵੀ ਹੱਥ ਪੜੀ ਹੋਈ ਸੀ ਦੇਬੂ ਦੇਬੂ ਅੱਛਾ ਜੀ ਉਹ ਕਾਹਦੇ ਕੀ ਪਲੇ ਕਰਦੇ ਸੀਗੇ ਢੋਲਕ ਢੋਲਕ ਤੇ ਘੜੇ ਤੇ ਕੌਣ ਆਉਂਦੇ ਸੀ ਇਹ ਘੜੇ ਤੇ ਉਹ ਤਾਂ ਅਰਸ਼ੀ ਨੂੰ ਦੇਖਿਆ ਕਾਫੀ ਅਰਸ਼ੀ ਨਹੀਂ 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 ਅੱਛਾ ਅਰਸ਼ੀ ਨਹੀਂ ਸੀ ਅਰਸ਼ੀ ਨਹੀਂ ਅਰਸ਼ੀ ਤਾਂ ਚਾਰਾ ਪਹਿਲਾਂ ਚਾਹ ਜੂ ਬਣਾਉਂਦਾ ਹੁੰਦਾ ਪਹਿਲਾਂ ਚਾਹ ਬਣਾਉਂਦਾ ਅੱਛਾ ਉੱਥੇ ਸੇਵਾ ਕਰਦਾ ਘੜੇ ਤੇ ਕੌਣ ਸੀਗਾ ਉਦੋਂ ਉਹ ਨਿਹਾਲਾ ਨਿਹਾਲਾ ਅੱਛਾ ਜੀ ਉਹਨਾਂ ਦਾ ਬ੍ਰਦਰ ਲਾਲ ਉਹਨਾਂ ਦਾ ਸਾਰੀ ਬੁਕਿੰਗ ਉਹ ਕਰਦੇ ਸੀ ਦਫ਼ਤਰ ਚ ਆਹੋ ਕੁੱਕੀ ਵੀ ਸੀਗਾ ਠੀਕ ਠੀਕ ਹੋਰ ਤਿੰਨ ਚੱਲ ਰਹੇ ਆ ਤੇ ਪੇਮੈਂਟ ਕਿੰਨੀ ਕੁ ਮਿਲਦੀ ਸੀ ਅਤੇ ਸਾਜੀਆਂ ਦੀ ਪੇਮੈਂਟ ਕਿੰਨੀ ਹੁੰਦੀ ਸੀ 100 ਰੁਪਿਆ 100 ਰੁਪਿਆ ਦਾ ਕਲਾਕਾਰ ਦੀ ਮੈਂ 8000 ਰੁਪਿਆ ਆਪ ਜੀਨੇ ਆ 8000 ਮੈਂ ਮਨਪੂ ਸਾਹਿਬ ਜੇ ਤੁਸੀਂ ਉਹ ਦਿਨ ਜਿੱਦਣ ਮਰਿਆ 8000 ਰੁਪਿਆ ਦੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਣਾ ਕਿ 8000 ਉਹਨਾਂ ਦਿਨਾਂ ਦੇ ਵਿੱਚ ਬਹੁਤ ਪੇਮੈਂਟ ਵੱਡੀ ਪੇਮੈਂਟ ਸੀ ਭਾਈ ਸਾਹਿਬ ਹਾਂਜੀ ਸਾਨੂੰ ਸਾਰਿਆਂ ਨੂੰ ਟੀਵੀ ਲੈ ਕੇ ਦਿੱਤੇ ਉਹਨੇ ਅੱਛਾ ਜੀ ਬੈਲਟਕ ਟੀਵੀ ਹੁੰਦਾ ਸੀ ਬੈਲਟਕ ਕੰਪਨੀ ਹਾਂਜੀ ਹੁੰਦੀ ਸੀ ਹਾਂਜੀ ਹਾਂਜੀ ਸਾਰੇ ਮੁੰਡਿਆਂ ਨੂੰ ਕਹਿੰਦਾ ਲੈ ਲਓ ਯਾਰ ਵਾਹ ਜੀ ਵਾਹ ਵਾਹ ਕੋਈ ਨਹੀਂ ਪੈਸੇ ਬਾਅਦ ਚ ਕਟਾ ਦਿਓ ਕੋਈ ਚੱਕਰ ਨਹੀਂ ਕੋਈ ਤੁਸੀਂ ਸਾਰੇ ਬੰਦੇ ਆਪਣਾ ਬੱਚਿਆਂ ਦੇ ਪਰਿਵਾਰ ਨੂੰ ਖੁਸ਼ ਰੱਖੋ ਫੈਮਿਲੀ ਨੂੰ ਤੇ ਉਹਨੇ ਟੀਵੀ ਤੁਹਾਨੂੰ ਸਾਰਿਆਂ ਨੂੰ ਲੈ ਕੇ ਸਾਰੇ ਮੇਰੇ ਅਜੇ ਵੀ ਘਰੇ ਪਿਆ ਉਹ ਟੀਵੀ ਉਸ ਵੇਲੇ ਉਹ ਸਾਂਭ ਕੇ ਰੱਖਿਆ ਮੈਂ ਘਰ ਰੱਖੂਗਾ ਇਹ ਵੇਚਣਾ ਨਹੀਂ ਰੱਖਣਾ ਸਾਂਭ ਕੇ ਰੱਖ ਵਾਹ ਜੀ ਵਾਹ ਕੰਕੀਲੇ ਦੀ ਨਿਸ਼ਾਨੀ ਹੈ ਮੈਂ ਠੀਕ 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 ਹੈ
ਤੇ ਤੁਸੀਂ ਹੋਰ ਕੋਈ ਉਸ ਵੇਲੇ ਦੀ ਗੱਲ ਜਿਹੜੀ ਉਹਨਾਂ ਦੇ ਨਾਲ ਯਾਦ ਕੋਈ ਜੁੜੀ ਹੋਈ ਹੈ ਤੁਸੀਂ ਦਰਸ਼ਕਾਂ ਨੂੰ ਜਿਹੜੀ ਦੱਸਣੀ ਚਾਹੁੰਦੇ, ਕਿਉਂਕਿ ਅੱਜ ਬਹੁਤ ਸਾਰੇ ਹੋਰ ਤੁਸੀਂ ਉਹਨਾਂ ਦੀ ਨਾਲ ਵਜਾਉਣ ਵਾਲੇ ਮਿਊਜ਼ੀਸ਼ੀਨਾਂ ਦੀਆਂ ਇੰਟਰਵਿਊਆਂ ਦੇਖੀਆਂ ਸਾਡੇ ਇੰਡੀਆ ਤੋਂ ਬਹੁਤ ਸਾਰੇ ਦੋਸਤਾਂ ਨੇ ਰਿਕਾਰਡਿੰਗ ਕੀਤੀ ਹੈ, ਕਿਉਂਕਿ ਬਹੁਤ ਉਹਨਾਂ ਨੂੰ ਪਿਆਰ ਕਰਨ ਵਾਲੇ ਆ। ਸੋ ਇਹ ਮਨਪੂ ਸਾਹਿਬ ਕੈਨੇਡਾ ਵਿੱਚ ਸਾਡੇ ਕੋਲ ਰਹਿੰਦੇ ਆ, ਬ੍ਰਾਂਪਟਨ ਦੇ ਵਿੱਚ ਮੈਂ ਵੀ ਰਹਿੰਦਾ, ਅਸੀਂ ਬਹੁਤ ਚੰਗੇ ਦੋਸਤ ਹੈ, ਬਹੁਤ ਵਾਰੀ ਪ੍ਰੋਗਰਾਮ ਤੇ ਮਿਲਦੇ ਹਾਂ। ਸੋ ਅਸੀਂ ਇੱਕ ਪ੍ਰੋਗਰਾਮ ਬਣਾਇਆ, ਸਲਾਹ ਕੀਤੀ ਕਿ ਕਿਉਂ ਨਾ ਜਿਹੜੇ ਅਸਲੀ ਮੌਕੇ ਦੇ ਸੀਗੇ, ਬਾਕੀਆਂ ਦੀ ਵੀ ਇੰਟਰਵਿਊ ਹੋਈਆਂ, ਤੇ ਜਿਹੜੇ ਮੇਅਰ ਮਨਪੂ ਸਾਹਿਬ ਸੀਗੇ MC, ਜਿਹੜੇ ਸਟੇਜ ਸੈਂਟਰੀ ਸੀ ਜਿਹਨੂੰ ਕਹਿੰਦੇ ਆ, ਕਮੇਡੀ ਕਰਦੇ ਸੀ, ਤੇ ਕਿਉਂ ਨਾ ਅਸੀਂ ਇਹਨਾਂ ਦੀ ਇੰਟਰਵਿਊ ਵੀ ਤੁਹਾਨੂੰ ਦਰਸ਼ਕਾਂ ਨੂੰ ਦਿਖਾਈ ਜਾਵੇ। ਤੇ ਕੁਝ ਹੋਰ ਤੁਸੀਂ ਅੰਤ ਦੇ ਵਿੱਚ ਦੱਸਣਾ ਸੀ? ਜਸਰੀ ਮੈਨੂੰ ਕਹਿੰਦਾ ਕਹਿੰਦਾ ਮਣਕੂ ਟੋਪੀ ਲੈ ਲਾ। ਹਾਂਜੀ, ਉਹ ਮੈਂ ਕਿਹਾ ਨਹੀਂ, ਹੁਣ ਟੋਪੀ ਕਰਨ ਲੈਣੀ ਆ। ਪਹਿਲਾਂ ਮੇਰੇ ਵਾਲ ਹੁੰਦੇ ਸੀ, ਹੁਣ ਝੜ ਗਏ ਇੱਥੇ। ਠੀਕ ਹੈ ਜੀ, ਕੈਨੇਡਾ ਦੇ ਵਿੱਚ ਹੁਣ ਪੱਗ ਬੰਨਣ ਲੱਗ ਗਿਆ। ਮੈਂ ਕਿਹਾ ਬਿਲਕੁਲ ਠੀਕ ਗੱਲ, ਬਿਲਕੁਲ। ਤੇ ਮੈਂ ਕਿਹਾ ਚਲੋ ਸਰਦਾਰੀ ਸਰਦਾਰੀ ਹੁੰਦੀ ਹੈ, ਜਦੋਂ ਬਿਲਕੁਲ ਬਹੁਤ ਚੰਗੀ ਗੱਲ ਹੈ। ਦਰਸ਼ਕਾਂ ਨੂੰ ਦੱਸਣਾ ਚਾਹਣਾ ਵੀ ਮਿੰਨੀ ਮੇਅਰ ਮਿੱਤਰ ਇਹ ਟੋਪੀ ਲੈ ਕੇ ਉਹਨਾਂ ਦੀ ਸਟੇਜ ਦੇ ਉੱਤੇ ਬਿਲਕੁਲ ਕਾਪੀ ਕਰਦੇ ਆ। ਸੋ ਸਾਡੇ ਜਿਹੜੇ ਦਰਸ਼ਕ ਦੇਖਣ ਵਾਲੇ ਇਹਨਾਂ ਨੂੰ ਬਹੁਤ ਹੀ ਪਿਆਰ ਕਰਦੇ ਆ, ਟਿੱਡੀ ਪੀੜਾਂ ਪਾਉਂਦੇ ਆ। ਲੋਕਾਂ ਨੂੰ ਕਮੇਡੀਅਨ ਦਾ ਕੰਮ ਹੀ, MC ਦਾ ਕੰਮ ਹੀ ਹੁੰਦਾ। ਹੋਰ ਤੁਸੀਂ ਸੀਗੇ ਆਪਣੇ ਨਿਰਮਲ ਮਣਕੂ, ਤੇ ਹੋਰ ਕੌਣ ਸੀ? ਟੱਕਰ ਪਰਵਾਨਾ ਸਾਹਿਬ ਵੀ ਸਾਹਿਬ ਨਾਲ ਜਾਂਦੇ ਹੋ? ਪਰਵਾਨਾ ਮੇਰੇ ਖਿਆਲ ਚਾਰ ਕੇ ਸੀਗੇ ਤੁਸੀਂ, ਮੈਂ ਚਾਰ ਪੰਜ ਸੀ ਜ਼ਿਆਦਾ ਉਦੋਂ ਨਹੀਂ ਸੀ। ਬਿਲਕੁਲ ਜਗਮੋਹਨ ਕੌਰ ਨੇ ਆਉਣਾ। ਹਾਂ ਵੀ ਆਜੋ ਮਣਕੂ, ਕਿੱਥੇ ਆ? ਆਜਾ ਬਹਿ ਜਾ ਗੱਡੀ। ਠੀਕ ਹੈ ਜੀ, ਚਲ ਫਿਰ ਹੁਣ ਤੇ ਜਾਣਾ। ਅੱਛਾ, ਤੁਸੀਂ ਜਗਮੋਹਨ ਕੌਰ ਸਾਹਿਬ ਨਾਲ ਵੀ ਕਾਫੀ ਉਹਨਾਂ ਨਾਲ ਬਹੁਤ ਮੈਡਮ, ਉਹਨਾਂ ਨਾਲ ਤੁਸੀਂ ਬਹੁਤ ਚੱਲ MC ਦਾ। ਮੈਂ ਬਹਿਰੀਨ ਸਭ ਤੋਂ ਪਹਿਲਾਂ, ਪਰ ਜਗਮੋਹਨ ਸਾਹਿਬ ਜ਼ਿਆਦਾ ਸੀ ਸਾਡੇ ਦਰਸ਼ਕਾਂ ਨੇ, ਸੁਰਿੰਦਰ ਸ਼ਿੰਦਾ ਸਾਹਿਬ ਨਾਲ ਜ਼ਿਆਦਾ, ਸਤਾਰ ਜੀ ਉਹਨਾਂ ਨਾਲ ਜ਼ਿਆਦਾ ਦੇਖਿਆ। ਸ਼ਿੰਦਾ ਭਾਜੀ ਤਾਂ ਕੀ ਬਾਤ ਉਹਦੀਆਂ, ਉਹਨਾਂ ਨਾਲ ਤੁਹਾਨੂੰ ਜ਼ਿਆਦਾ ਦੇਖਿਆ। ਤੇ ਹੋਰ ਤੁਸੀਂ ਕਿਸੇ ਆਰਟਿਸਟ ਬਾਰੇ ਕੁਝ ਦੱਸਣਾ ਚਾਹੋ? ਸਾਰੇ ਸਾਰੇ ਜਿੰਨੇ ਆਪਣੀ ਜ਼ਿੰਦਗੀ ਦੇ ਛੋਟੇ ਤੋਂ ਛੋਟਾ ਜਿੰਨਾ ਵੀ ਸੀ, ਠੀਕ ਹੈ ਜੀ, ਸਾਰਿਆਂ ਨੇ ਕੰਮ ਕੀਤਾ। ਨੀਲਗਿਰੀ ਹੋਟਲ ਆ, ਹਾਂਜੀ, ਲੁਧਿਆਣੇ ਮੂਹਰੇ, ਠੀਕ ਹੈ, ਪਰਗਣ ਤੇ ਜੀ ਹੁਣੇ ਸਾਰੇ ਬੈਠੇ, ਠੀਕ ਹੈ ਜੀ। ਉਹਨੂੰ ਪੰਛੀ ਨੂੰ ਕਹਿੰਦੇ ਉਹਦੀ ਗਜ਼ਲ ਗਾ ਆਪਣੇ ਗੁਲਾਮ ਅਲੀ ਦੀ, ਠੀਕ ਹੈ ਜੀ, ਉਹ ਤੁੰਬੀ ਤੇ ਗਾਉਣ ਵਾਲਾ ਬੰਦਾ, ਠੀਕ ਹੈ ਜੀ, ਪੰਛੀ, ਠੀਕ ਹੈ, ਚੁੱਪਕੇ ਚੁੱਪਕੇ, ਅੱਛਾ ਜੀ, ਹੈਂ, ਠੀਕ ਹੈ। ਉਹ ਕਹਿੰਦੇ ਵੀ ਇਹ ਗਜ਼ਲ ਕਿਵੇਂ ਗਾਊਗਾ? ਠੀਕ ਹੈ। ਉਹ ਕਹਿੰਦਾ ਅੱਛਾ, ਗਜ਼ਲ ਹੀ ਗਾਇਆ ਮੁੰਡਿਆ, ਚੱਲ ਢੋਲਕ ਵਜਾ, ਚੁੱਪਕੇ ਚੁੱਪਕੇ ਆਸੂ ਬਹਾਣਾ ਜਾਤ ਹੈ, ਚੁੱਪਕੇ ਚੁੱਪਕੇ। ਅੱਛਾ, ਤੂੰ ਵੀ ਦੇ, ਤੂੰ ਵੀ ਦੇ ਪੰਛੀ ਸਾਹਿਬ, ਆਹੋ, ਉਹ ਕਹਿੰਦਾ ਮੈਂ ਸੁਣਾ ਦਿੰਦਾ ਗੁਲਾਮ ਅਲੀ ਦੀ ਗਾਉਣਾ ਉਸਤਾਦ ਜੀ ਨੂੰ ਖੁਸ਼ ਛੋਟੀ ਹੋਈ ਨਹੀਂ ਹੈ। ਕਹਿੰਦਾ ਗੰਡੇ ਜੀ, ਕਹਿੰਦਾ ਤੂੰ ਮੈਨੂੰ ਐਸਾ ਕਹਿੰਦਾ ਮੈਂ ਹੁਣੇ ਕਰ ਦਿੰਦਾ, ਠੀਕ ਹੈ ਜੀ। ਲੇਕਿਨ ਪੰਛੀ ਵੀ ਬਹੁਤ ਤਗੜਾ ਬੰਦਾ, ਉਹ ਕਹਿੰਦਾ ਕਰਦੇ ਰੈਡੀਮੇਡ ਕਲਾ ਕਰਦੇ। ਕੀ ਬਾਤ, ਹਰ ਵੇਲੇ ਤਿਆਰ ਰਹਿੰਦੇ ਸੀ। ਹਾਂ, ਤੇ ਹੁਣ ਅਸੀਂ ਅਖੀਰ ਦੇ ਵਿੱਚ ਦਰਸ਼ਕਾਂ ਦੇ ਕੋਲੋਂ ਇਜਾਜ਼ਤ ਲੈਂਦੇ ਹਾਂ। ਤੁਹਾਡਾ ਨਿਰਮਲ ਭਾਜੀ ਮਣਕੂ ਸਾਹਿਬ ਬਹੁਤ ਬਹੁਤ ਸਤਿਕਾਰ। ਸੋ ਤੁਸੀਂ ਸਾਡੇ ਕੋਲ ਆਏ ਸਟੂਡੀਓ ਦੇ ਵਿੱਚ। ਮੇਰਾ ਨਾਮ ਜੱਸੀ ਧੰਜਲ ਹੈ, ਮੈਂ ਕੈਨੇਡਾ 'ਚ ਰਹਿੰਦਾ, ਇੱਥੇ ਬ੍ਰਾਂਪਟਨ ਦੇ ਵਿੱਚ। ਸੋ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਇਸ ਤਰ੍ਹਾਂ ਦੀਆਂ ਇੰਟਰਵਿਊਆਂ ਮੈਂ ਕਰਦਾ ਰਹੂੰਗਾ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਕੈਮਰੇ 'ਤੇ ਸੁਖਮਨ ਧੰਜਲ ਸਾਹਿਬ ਖੜ੍ਹੇ ਆ, ਸੋ ਇਹਨਾਂ ਦਾ ਵੀ ਧੰਨਵਾਦ। ਸੋ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਤੁਸੀਂ ਸਾਡੀ ਜਿਹੜੀ ਰਿਕਾਰਡਿੰਗ ਅੱਜ ਕੀਤੀ ਹੈ, ਸੋ ਬਹੁਤ ਬਹੁਤ ਧੰਨਵਾਦ। ਥੈਂਕ ਯੂ, ਮੈਂ ਜੱਸੀ ਭਾਜਾ ਬਹੁਤ ਧੰਨਵਾਦੀ ਹਾਂ। ਥੈਂਕ ਯੂ ਜੀ, ਸ਼ੁਕਰੀਆ, ਕਿਰਪਾ, ਥੈਂਕ ਯੂ ਜੀ, ਮਨਪ੍ਰੀਤ, ਥੈਂਕ ਯੂ।